मंगो दुआ के शाला इंजदा नसीब होवे। मंगो दुआ के शाला इंजदा नसीब होवे। जद आवे मौत मैनू, जद आवे मौत मैनू, सोना करीब होवे। मंगो दुआ के शाला इंजदा नसीब हो। बिस्मिल्लाहिर्रहमानिर्रहीम, अस्सलाम वालेकुम दोस्तों और बुजुर्गों। दोस्तों, मैं तेरे सामने एक पहले की तरह नवी वीडियो के नाल हाजिर हाँ। दोस्तों देख रहे हो तुसी, एक पाउडर है, लेकिन असल में ये हाथी के दंदा का एक बरादा है। हाथी के दंदा का यानी कि हाथी के दंदा का यह पाउडर है, और ये तुहानू ये दसना है कि ये किस काम आता है, इन्दे की फायदे ने, और इन्दे बहुत ही ज़बरदस्त फायदे ने। और तुसी ये देखिया रंग देंदा एक आम सफेद ही है, और इसका जायका जड़ा है वह तकरीबन फिका होंदा है, बदमज़ा, और इसकी तासीर जड़ी है वह ठंडी होंदी है, और इन्दी जड़ी खुराक इस्तेमाल है वो सिर्फ दो माशा इसका इस्तेमाल है, और इनका इस्तेमाल मुख्तलिफ जगह पर मुख्तलिफ तरीकों के नाल किया जाता है। यानी कि इस चीज़ के बारे में भी पढ़िया है कि अगर इसनों इतना ज़्यादा बारीक पीस के मानिंद सुरमे दी बना के अगर इसकी सिलाई यानी कि अखां दे विच इस्तेमाल कीती जावे, तो इस दे बारे च पढ़िया है कि वह अखां दी बसारत वास्ते वह बेहतर चीज़ है, यानी कि बहुत ही अच्छी चीज़ है, बहुत बेहतर है, बहुत ज़बरदस्त है। और इस तो अलावा इसका इस्तेमाल ये भी है कि अगर इसनों बारीक पाउडर बना के शहद के अंदर माजून बनाई जाए तो वो कुव्वते हाफजा यानी कि हाफजे वास्ते भी बेहतर चीज़ है, और इस तरह ही जी वो माजून है वो कुव्वते बाह में भी बेहतर फायदा कर दी है। और इसका जरा ना बहुत ज़्यादा अमल इस्तेमाल इनका बहुत ज़्यादा देखा जरा कि हो रहा है, वो इसका इस्तेमाल ये भी होंगे है कि जिस बीबी नू यानी कि जिस औरत के घर औलाद ना होंगी हो इसका इस्तेमाल करे तो उसके घर अल्लाह सोने की रहमत हो जाती है, अल्लाह सोने की उम्मीद हो जाती है। हालांकि देखो वो होंगी तो अल्लाह सोने के हुक्म के नाल ही है, लेकिन अल्लाह ताला ने बस कुछ ऐसा चीज़ा भी पैदा की हुई ने, बनाई हुई ने, अल्लाह ताला ने बंदे वास्ते बहुत ज़्यादा नियमत बनाई ने कि जिस दे नाल ये अफाका जरा ना वो हो जाता है, बहुत बेहतरी हो जाती है। और ये हाथी के दंदा का इस्तेमाल उस दे वास्ते इस तरीके नाल कीता जांदा है कि इसका बिल्कुल बारीक पाउडर बना के, और वो पाउडर जड़ा है वो तीन माशे उसकी खुराक लेनी है, वो सिर्फ एक टाइम इस्तेमाल करना है, यानी कि 24 घंटे के सिर्फ एक टाइम इस्तेमाल करना है, लेकिन कम अज़ कम जरा ना वो 3 to 5 और 5 to 7 दिन इस्तेमाल करना है।
ਔਰ ਉਸਦਾ ਇਸਤੇਮਾਲ ਦਾ ਤਰੀਕਾਕਾਰ ਇਹ ਵੇ ਕਿ ਜਦੋਂ ਮੈਂਸਿਸ ਹੋਣ ਔਰ ਮੈਂਸਿਸ ਤੋਂ ਮਾਹਵਾਰੀ ਤੋਂ ਪਾਕ ਹੋ ਕੇ ਅਤੇ ਉਹ ਇਸਦਾ ਅਮਲ ਜਿਹੜਾ ਹੈ ਇਸਦਾ ਖਾਣ ਦਾ ਤਰੀਕਾ ਜਿਹੜਾ ਹੈ ਉਹ ਫਿਰ ਸ਼ੁਰੂ ਕਰੇ, ਯਾਨੀ ਕਿ ਉਸ ਤੋਂ ਮੈਂਸਿਸ ਤੋਂ ਬਾਅਦ ਸ਼ੁਰੂ ਕੀਤਾ ਜਾਵੇ ਅਤੇ ਉਹ ਜਦੋਂ ਇਸ ਤਰ੍ਹਾਂ ਇਸਤੇਮਾਲ ਕੀਤਾ ਜਾਵੇਗਾ, ਅਗਰ ਇੱਕ ਮਹੀਨੇ ਨਹੀਂ ਅਗਰ ਦੂਸਰੇ ਨਹੀਂ ਤਾਂ ਉਮੀਦ ਹੈ ਅੱਲਾ ਦੇ ਘਰ ਦੀ ਇਨਸ਼ਾਅੱਲਾ ਕਿ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਅੱਲਾ ਸੋਨੇ ਦੀ ਰਹਿਮਤ ਹੋ ਜਾਂਦੀ ਹੈ। ਅਗਰ ਇਸ ਤੋਂ ਇਲਾਵਾ ਕੋਈ ਹੋਰ ਵੀ ਅਲਾਮਤ ਹੋਵੇ ਤਾਂ ਉਸਦਾ ਅਲੱਗਾ ਇਲਾਜ ਜਿਹੜਾ ਨਾ ਉਹ ਕਰਵਾਉਣਾ ਜ਼ਰੂਰੀ ਹੁੰਦਾ ਹੈ। ਔਰ ਇਸ ਤੋਂ ਪਹਿਲੇ ਜਿਹੜੀ ਮੈਂਸਿਸ ਦੀ ਰੂਟੀਨ ਹੁੰਦੀ ਹੈ ਉਸਦਾ ਬਿਹਤਰ ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਦੋਂ ਉਹ ਬਿਹਤਰ ਹੋਣਗੇ ਫਿਰ ਉਸ ਦੇ ਨਾਲ ਜਿਹੜਾ ਨਾ ਇਸਦਾ ਇਸਤੇਮਾਲ ਜਿਹੜਾ ਨਾ ਉਹ ਜ਼ਿਆਦਾ ਔਰ ਬਹੁਤ ਬਿਹਤਰ ਫਾਇਦਾ ਦੇਗਾ। ਯਾਨੀ ਕਿ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਸਦਾ ਇਸਤੇਮਾਲ ਕਰਨਾ ਉਹ ਹਮਲ ਠਹਿਰਨ ਦੇ ਵਿੱਚ, ਯਾਨੀ ਕਿ ਔਰਤ ਦੇ ਪ੍ਰੈਗਨੈਂਟ ਹੋਣ ਦੇ ਵਿੱਚ ਬਹੁਤ ਹੀ ਜ਼ਿਆਦਾ ਉਹ ਫਾਇਦਾ ਦਿੰਦਾ ਹੈ, ਬਹੁਤ ਹੀ ਜ਼ਿਆਦਾ ਮਦਦ ਦਿੰਦਾ ਹੈ ਔਰ ਬਹੁਤ ਬਿਹਤਰ ਹੁੰਦਾ ਹੈ। ਔਰ ਇਸ ਤੋਂ ਇਲਾਵਾ ਇੱਕ ਚੀਜ਼ ਹਾਥੀ ਦੇ ਕੰਨਾਂ ਦੇ ਬਾਰੇ 'ਚ ਇਹ ਚੀਜ਼ ਪੜ੍ਹੀ ਹੈ ਕਿ ਜਿਹੜੇ ਹਾਥੀ ਦੇ ਕੰਨ ਹੁੰਦੇ ਨੇ ਉਹ ਜਿਹੜੇ ਨੇ ਉਹਨਾਂ ਦੀ ਬੈਕ ਸਾਈਡ 'ਤੇ, ਜਦੋਂ ਕਿ ਹਾਥੀ ਮਸਤ ਹੋ ਜਾਂਦਾ ਹੈ ਉਹਨਾਂ ਦੀ ਉਹਦੇ ਕੰਨਾਂ ਦੇ ਪਿੱਛੇ ਇੱਕ ਝੱਗ ਨਵਾਂ ਨਿਕਲਦੀ ਹੈ ਜਿਹੜੀ ਕਿ ਇੱਕ ਰਤੌਬਤ ਦੀ ਜਾਗਦੀ ਹੁੰਦੀ ਹੈ ਔਰ ਉਸ ਨੂੰ ਮਸਤੀ ਫੀਲ ਵੀ ਕਿਹਾ ਜਾਂਦਾ ਹੈ, ਮਸਤੀ ਫੀਲ ਵੀ ਕਿਹਾ ਜਾਂਦਾ ਹੈ। ਔਰ ਉਸਦਾ ਜਿਹੜਾ ਇਸਤੇਮਾਲ ਹੈ ਉਹ ਤਿਲਿਆਂ ਦੇ ਵਿੱਚ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ, ਯਾਨੀ ਕਿ ਤਿਲਿਆਂ ਦੇ ਅੰਦਰ ਸ਼ਾਮਿਲ ਕੀਤਾ ਜਾਂਦਾ ਹੈ ਤਿਲਾ ਬਣਾਉਣ ਦੇ, ਯਾਨੀ ਕਿ ਤਿਲਿਆਂ ਦੇ ਵਿੱਚ ਸ਼ਾਮਿਲ ਕਰਕੇ ਉਹ ਵੀ ਉਸਦਾ ਫਾਇਦਾ ਜਿਹੜਾ ਹੈ ਕਿ ਉਹ ਹਾਸਿਲ ਕੀਤਾ ਜਾਂਦਾ ਹੈ। ਦੇਖੋ ਦੋਸਤੋ, ਇੱਕ ਇਹ ਜਿਹੜਾ ਹਾਥੀ ਹੈ, ਦੇਖੋ ਉਹ ਇੱਕ ਸਿਆਣਿਆਂ ਦੀ ਕਹਾਵਤ ਹੈ ਨਾ, ਵੱਡਿਆਂ ਲੋਕਾਂ ਦੀ, ਸਿਆਣਿਆਂ ਦੀ, ਬਜ਼ੁਰਗਾਂ ਦੀ ਇੱਕ ਕਹਾਵਤ ਹੈ ਕਿ ਹਾਥੀ ਜਿਉਂਦਾ ਜਿਹੜਾ ਲੱਖ ਦਾ ਅਤੇ ਮਰਿਆ ਸਵਾ ਲੱਖ ਦਾ। ਅਸਲ ਉਹਦਾ ਮਕਸਦ ਇਸ ਤਰ੍ਹਾਂ ਹੀ ਹੈ ਕਿ ਉਹ ਫਿਰ ਬਹੁਤ ਜ਼ਿਆਦਾ ਬਿਹਤਰ ਉਹਦੇ ਫਾਇਦੇ ਹੁੰਦੇ ਨੇ ਅਤੇ ਇਸੇ ਵਾਸਤੇ ਉਹਦੀਆਂ ਚੀਜ਼ਾਂ ਦੀ ਉਹਦੀ ਜਿਸਾਮਤ ਦੀ ਜਿਹੜੀ ਉਹ ਜ਼ਿਆਦਾ ਕੀਮਤ ਹੁੰਦੀ ਹੈ। ਅਤੇ ਦੋਸਤੋ ਦੇਖੋ, ਇੱਕ ਜਾਨਵਰ ਹੈ ਅਤੇ ਅੱਲਾਹ ਤਾਲਾ ਨੇ ਉਸ ਦੇ ਅੰਦਰ ਕਿੰਨੇ ਜ਼ਿਆਦਾ ਫਾਇਦੇ ਰੱਖੇ ਨੇ ਔਰ ਇਨਸ਼ਾਅੱਲਾ ਕਿ ਇਹ ਵਾਕਿਆ ਹੀ ਇਸਦਾ ਇਸਤੇਮਾਲ ਬਹੁਤ ਜ਼ਿਆਦਾ ਹੁੰਦਾ ਹੈ। ਦੇਖੋ ਅਗਰ ਇਸਤੇਮਾਲ ਹੁੰਦਾ ਹੈ, ਅਗਰ ਅੱਲਾਹ ਤਾਲਾ ਦੀ ਜ਼ਾਤ ਫਾਇਦਾ ਦਿੰਦੀ ਹੈ ਅਤੇ ਉਸਨੂੰ ਇਸਤੇਮਾਲ ਕੀਤਾ ਜਾਂਦਾ ਹੈ। ਦੋਸਤੋ ਉਮੀਦ ਹੈ ਕਿ ਇਨਸ਼ਾਅੱਲਾ ਇਹ ਤੁਹਾਨੂੰ ਵੀਡੀਓ ਅੱਛੀ ਲੱਗੇਗੀ, ਬਲਕਿ ਅੱਛੀ ਲੱਗੀ ਹੋਈ ਹੋਵੇਗੀ। ਇਹਨੂੰ ਲਾਈਕ ਕਰਿਓ ਔਰ ਇਹਨੂੰ ਸ਼ੇਅਰ ਕਰਿਓ ਔਰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਔਰ ਸਬਸਕ੍ਰਾਈਬ ਲਾਜ਼ਮੀ ਕਰਿਓ, ਇਸ ਵਜ੍ਹਾ ਤੋਂ ਕਿ ਕੁਛ ਇਸ ਵੀਡੀਓ ਦੇ ਵਿੱਚ ਕਲਮਾਤ ਇਸ ਤਰ੍ਹਾਂ ਦੇ ਨੇ ਕਿ ਜਿਹੜੇ ਕਿ ਕਿਸੇ ਵਾਸਤੇ ਵੀ ਬਹੁਤ ਜ਼ਿਆਦਾ ਫਾਇਦਾ ਰੱਖ ਸਕਦੇ ਨੇ। ਦੇਖੋ ਦੋਸਤੋ, ਅਗਰ ਕੋਈ ਦੋਸਤ ਵੀ ਇਹਨੂੰ ਸ਼ੇਅਰ ਕਰੇਗਾ, ਅਗਰ ਕਿਸੇ ਦਾ ਵੀ ਭਲਾ ਹੋਏਗਾ, ਉਮੀਦ ਹੈ ਇਨਸ਼ਾਅੱਲਾ ਕਿ ਉਹ ਜ਼ਰੂਰ ਦੁਆਵਾਂ ਦੇ ਵਿੱਚ ਯਾਦ ਰੱਖੇਗਾ ਔਰ ਤੁਹਾਨੂੰ ਵੀ ਯਾਦ ਰੱਖੇਗਾ। ਅਤੇ ਇਨਸ਼ਾਅੱਲਾ ਇਹਨੂੰ ਲਾਈਕ ਲਾਜ਼ਮੀ ਕਰਿਓ, ਸ਼ੇਅਰ ਵੀ ਕਰਿਓ ਅਤੇ ਅਗਲੀ ਵੀਡੀਓ ਨਾਲ ਫਿਰ ਮਿਲਣੇ ਆ। ਇਜਾਜ਼ਤ, ਅੱਲਾਹ ਹਾਫਿਜ਼, ਅਸਲਾਮ ਅਲੈਕੁਮ ਰਹਿਮਤੁਲਲਾਹ ਵਬਰਕਾਤੁਹੁ। ਦਰਦਾਨ ਪਾਏਗੇ ਰੇ, ਦਰਦਾਨ ਪਾਏਗੇ ਰੇ, ਸਰਕਾਰ ਨੂੰ ਕਮਾਂਗੇ, ਦਰਦਾਨ ਪਾਏਗੇ।